ਔਰ ਜਨਾਬੇ ਵਾਲੀ ਆ ਗਏ ਆਪਾਂ ਤੇ ਹੱਥ ਵੇਖ ਸਕਦੇ ਹੋ ਤੇ ਆਇਲ ਚੇਂਜ ਕਰ ਰਿਹਾ ਕਿ ਤੁਹਾਨੂੰ ਦੱਸਣਾ ਆ ਮੈਂ ਆਇਲ ਚੇਂਜ ਪਿਛਲੇ ਵਲੌਗ ਵਿੱਚ ਸੀ ਆਇਲ ਲੈ ਨਵਾਂ ਤੇ 3 ਕੁਆਟਰ ਆਇਲ ਫਿਲਟਰ ਆਪਾਂ ਚੇਂਜ ਕਰਾਂਗੇ ਬਹੁਤ ਦੇਰ ਹੋ ਗਈ ਆਇਲ ਚੇਂਜ ਨਹੀਂ ਕੀਤਾ ਤੇ ਬਾਈਕ ਲੈ ਆਂਦਾ ਅੱਜ ਤੇ ਮੈਂ ਕਿਹਾ ਹਫਤਾ ਹੈ ਬੜਾ ਸੋਹਣਾ ਮੌਸਮ ਆ ਤੇ ਕਿਉਂ ਨਹੀਂ ਆਇਲ ਚੇਂਜ ਕਰਨੇ ਅੱਜ ਤੇ ਇਹ ਮੈਂ ਪਹਿਲਾਂ ਕੱਢ ਛੜਿਆ ਆਇਲ ਕੱਢ ਛੜਿਆ ਤੇ ਇਹ ਸ਼ਾਇਦ ਜਿਹੜੀ ਤੁਹਾਨੂੰ ਦਿਸ ਰਹੀ ਹੈ ਇਹਦੇ ਵਿੱਚੋਂ ਇੰਨਾ ਆਇਲ ਕਰਨਾ ਇੰਨਾ ਉੱਚਾ ਵੀ ਇੰਨਾ ਟੂ ਮੱਚ ਵੀ ਨਹੀਂ ਕਰਨਾ ਤੇ ਟੂ ਲੋ ਵੀ ਨਹੀਂ ਕਰਨਾ ਭਈ ਮੈਂ ਪਾਇਆ ਨਹੀਂ ਹੈ ਤਾਂ ਕੁਝ ਦਿਸ ਨਹੀਂ ਰਿਹਾ ਤੇ ਇਹ ਖੋਲ ਰਿਹਾ ਨਟ ਹੋਣਾ ਥੋੜਾ ਔਖਾ ਦਿਸਣਾ ਇੱਥੇ ਥੱਲੇ ਕਰਕੇ ਨਟ ਹੈ ਤੇ ਇੱਥੇ ਫਿਲਟਰ ਲੱਗਦਾ ਤੇ ਇਹ ਸ਼ਾਇਦ ਜੇ ਸਾਹਮਣੇ ਫਿਲਟਰ ਲਾਵਾਂਗੇ ਨਵਾਂ ਤੇ ਆਇਲ ਪਾਵਾਂਗੇ ਇੱਥੋਂ ਤੇ ਇਟ ਵਿਲ ਬੀ ਗੁੱਡ ਤੇ ਮੈਨੂੰ ਦੱਸ ਰਿਹਾ ਮੁੰਡਾ ਵੇਖ ਸਕਦੇ ਹੋ ਅਗਲਾ ਟਾਇਰ ਬੜਾ ਘਸੀ ਗਿਆ ਪਤਾ ਨਹੀਂ ਕਿਉਂ ਪਰ ਟਾਈਮ ਨਾਲ ਖਤਮ ਹੋ ਹੀ ਜਾਂਦਾ ਟਾਇਰ ਤੇ ਟਾਇਰ ਵੀ ਪੈਣ ਵਾਲਾ ਵੈਰੀ ਸੂਨ ਹੈ ਵੀ ਪੈਣਾ ਤੇ ਪਿਛਲਾ ਟਾਇਰ ਪਵਾਇਆ ਹੋਇਆ ਨਾ ਕਾਫੀ ਦੇਰ ਪਹਿਲਾਂ ਪਰ ਪਵਾਇਆ ਹੋਇਆ ਮੈਨੂੰ ਪਤਾ ਥੋੜਾ ਮਤਲਬ ਬ੍ਰੈਂਡ ਨਹੀਂ ਪਵਾਇਆ ਹੋਇਆ ਪਹਿਲਾਂ ਜਿਹੜਾ ਮੋਟਰਸਾਈਕਲ ਨਾਲ ਆਇਆ ਆ ਉਹ ਚੱਲ ਗਿਆ ਆ ਫਿਰ ਉਸ ਤੋਂ ਬਾਅਦ ਕੁਝ ਦੇਰ ਬਾਅਦ ਹੈ ਪਿਛਲਾ ਪਵਾਇਆ ਆ ਤੇ ਪਿਛਲਾ ਠੀਕ ਹੈ ਤੇ ਅਗਲਾ ਪੈਣ ਵਾਲਾ ਤੇ ਅੱਜ ਮੈਂ ਜਾਂਦਿਆ ਮੇਰਾ ਦਿਲ ਇਹਨੂੰ ਧੋਵਾਂਗਾ ਜਾ ਕੇ ਲੈ ਕੇ ਜਾਂਦੇ ਆ ਕਾਰ ਵਾਸਤੇ ਉੱਥੇ ਜਾ ਕੇ ਧੋਨੇ ਆ ਇਹਨੂੰ ਤੇ टायर टूर ज़्यादातर उत्तू साफ ही है टायर टूर धोने कल लै कुछ कल संडे है बाहर बंदा निकल जाता है फिर गड्डी भी कल धोनी है तो ऐदा हुण चलने मैं डन करके फिर धोन देखना तो आपां कर रहे हैं डन असल विच जो नाल मुड़ा वो कर रहा है उन्होंने छेती पई है चेंज करन दी ते वेख सकते हो कि सही साफ तेल हो गया तो पहला मैन काड़ा आया सही इन्ना काड़ा दिसदा आया तो हम बिल्कुल मतलब क्लीयर है आलमोस्ट वो हो गया डन तो इत्थे खलोते शुदा उस टाइम का तो लैके चलने फिर मैं पहला आख्या जिन धोने व्हील्स काफ़ी होए ने गंदे वेच सकते हो तो मतलब ना काफ़ी ज़्यादा देर मतलब काफ़ी देर हो गई धोता भी नहीं है तो अज व्हील वूल जाके धोना एक बार कपड़ा कुपड़ा मारना अगले अगला था जिन्नी छेती हो सके टायर पाने तो इत्थे जी टाकी टूकी मारनी है वो मारने 4 हो गया in 2 hours will be done अच्छा जी गड्डी आ गई है पीटी क्रूज है पहला रास्ता जंक ते कह रहा जी एक्सल नहीं काम कर रहा ठीक है मतलब ना गड्डी आवाज़ आती है भाई सज्जे पास आवाज़ आती है ग्रीस निकली है फोन सही कर रहा काम मतलब ना पहला बहुत टैग आया so we don't know what's going on it could be एक्सल पर एक्सल मेक श्योर करके एक्सल लगाना है नाले थोड़ी दूजी दुकान तो लैके हमने थोड़ी देर लगनी है मैं वेख्या फेसबुक पर किसी इवेंट चाढ़े आया कि कार मीट राती तो नहीं शामी तकरीबन 6 बजे नाल तो मेरा दिल है उत्थे जाना फिर प्लान रह गया मोटरसाइकिल धोने का मैं उंजे एक और डबल टूबल व्हील साफ कर लेने साफ कर लेने तो गड्डियां दी मीट आ पर आपां बाइक लैके टूर जावांगे 6 बजे सीधा उधर टूर जावांगे तो आई एम प्रीटी श्योर जस्ट का दिन होएगा वाह गड्डियां आवन रीवो शीवो जो भी सारा वेखा जाएगा आज लगता मैं तो बड़ी देर बाद जा रहा मीट से तो देखने बाइक नाल कैसा रहिंदा है बाइक नूं साफ करने तो देखने hours later nice Are y'all on your way? okay mine is better nice short shifter love this clean love the wrap focus boys focus clean me bro
like that color, man. Damn. है जनाबी वाली सुबारू दी मोटर जेट साड़ी FRS विच है. I think so it's the same motor, but it can be the better one. You know, if it's WRX, you can see wide body, sick wheels. Yeah, thank you. Civic low कीती अपनी भी लियानी चाहिए है, but you know भाई साहब मेरा दिल ही नहीं करता स्वाप करके ते कार बैन कार रखने का की फायदा दसो. Man, love this shit. Love this car. Lexus. Yeah. What kind of bike is it? Yamaha. Yeah. Oh, nice. Thank you, man. People love bikes, bro. But I like cars, bro. Damn, look at this. Oh, yes. Sick. Sick one, bro. Okay, Mazda G5. Damn, haven't seen this thing before. Like it, like it. Manual as well? Hell yeah. Kya baat hai, it's the same cars. Wow, prani motor hai. Damn. Bro, not many cars here. I don't know why. Alright, जनाबे Ali. ਇੱਥੇ ਹੁੰਦਾ ਐਂਡ ਵਲੌਗ ਤੇ ਆਈ ਹੋਪ ਤੁਹਾਨੂੰ ਪਸੰਦ ਆਇਆ ਹੋਊਗਾ. ਮੈਂ ਯਹੀ ਆਇਆ ਤਕਰੀਬਨ ਹੋ ਗਏ ਨੇ ਮੈਂ ਨਾ 8 ਹੋ ਗਿਆ ਪੌਣੇ 8 ਹੁੰਦੇ ਨੇ ਪਏ ਤੇ ਮੱਛਰ ਇਕੱਠੇ ਕੀਤੇ ਨੇ ਸਾਰੇ ਤੇ ਬਲੈਕ ਆਈ ਸ਼ੀਲਡ ਤੇ ਫਿਰ ਵੀ ਯਾਰ ਰਾਤੀ ਬੜੀ ਸਹੀ ਰਹੀ ਆ. ਮੈਨੂੰ ਡਰ ਲੱਗ ਰਿਹਾ ਕਿ ਕਿਤੇ ਮੈਂ ਛੇਤੀ ਮੀਟ ਤੋਂ ਨਿਕਲ ਗਿਆ ਆ. ਨਿਰੀ ਜਿਹੜੀ ਟਰਾਂਸਪੇਰੈਂਟ ਜਾਂ ਤੁਸੀਂ ਕਹਿ ਲਓ ਕਲੀਅਰ ਸ਼ੀਲਡ ਤੁਸੀਂ ਕਹਿ ਲਓ ਉਹ ਵੀ ਹੈ ਪਰ ਉਹ ਮੈਂ ਲਾਈ ਨਹੀਂ ਆਈ ਤੇ ਇਹ ਜਦੋਂ ਮੈਂ ਲਾਈਏ ਬਸ ਸਹੀ ਹੈ ਯਾਰ. ਰਾਤੀ ਵੀ ਸਹੀ ਚੱਲੀ ਹੈ ਮਤਲਬ ਮੈਨੂੰ ਆ ਸ਼ਾਇਦ ਸਹੀ ਨਾਰਮਲ ਦਿਸਦੀ ਹੈ ਤੇ ਅੱਛਾ ਐਕਸਪੀਰੀਅੰਸ ਰਿਹਾ. ਆਈ ਹੋਪ ਤੁਹਾਨੂੰ ਪਸੰਦ ਆਇਆ ਉਹਦਾ ਠੀਕ ਹੈ ਤੇ ਵਲੌਗਸ ਪਸੰਦ ਆ ਰਹੇ ਹਨ ਤੇ ਲਾਈਕ ਮਾਰ ਦਿਓ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਵੀ ਤੁਹਾਡੇ ਕੋਈ ਹੋਰ ਹੋਵੇ ਕੋਈ ਗੱਲਬਾਤ ਕੁਐਸਚਨ ਜਾਂ ਕੋਈ ਵਲੌਗ ਦਾ ਆਈਡੀਆ ਹੋਵੇ ਜ਼ਰੂਰ ਦੱਸਿਓ ਤੇ ਮੈਂ ਤੁਹਾਨੂੰ ਵੇਖਾਂਗਾ ਅਗਲੀ ਵੀਡੀਓ ਵਿੱਚ. ਅੰਟਿਲ ਦੈਨ अस्सलाम वालेकुम.